देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। जिन्हें अच्छे हो कलाकार ने तो वधिया इंसान भी ने ते असी सारा साडा सारा टब्बर इस टाइम बहुत ज्यादा टेंशन दे विच है। तुसी सारे जने दुआ करो कि साडे चाचा जी साडे गुरु जी ठीक हो जाए। साडे सारे वल्लों हाथ जोड़ के गुजारिश है कि दुआ करो कि जल्दी तो जल्दी ठीक हो जाए। सलामत शाम पई मेरा शाम नहीं आया, बिना शाम तो शाम ना पावे। शाम वेले वाजा शाम नू मारा, जिंद शाम शाम कुरलावे। ये मशहूर सतरा ने आजा माही वेदियाँ जिसनों अपनी सुरीली आवाज़ दिती है जनाब शौकत अली साहब ने, जो आज इस जिंदगी दे नाल अपनी जंग लड़ रहे ने। कहिंदे ने दवा दे नाल नाल सानू दुआवां दी भी बहुत जरूरत हुंदी है, अते अज इन्हां दुआवां दी जरूरत है बुलंद ते सुरीली आवाज़ दे मालिक शौकत अली साहब नूं। असी तुहानूं दस दिए कि बीते कुछ दिन पहला उन्हां नूं हार्ट अटैक आया, जिस तों बाद उन्हां दी सेहत काफ़ी ज़्यादा विगड़ गई, जिस दे चलदिआं ओह लुधियाणा दे हीरो हार्ट होस्पिटल दे विच एडमिट ने। जनाब शौकत अली साहब ने पंजाबी सिनेमा जगत दे विच मुंडा फरीदकोटिया, सूबेदार जोगिंदर सिंह, शरीक अते इस तों इलावा अनेक फिल्मां दे विच अपनी सुरीली आवाज़ दित्ती है। तो इस सुरीले फनकार दे लई पंजाबी म्यूजिक इंडस्ट्री के दिग्गज कलाकार सामने आ रहे ने अते दुआवां मंग रहे ने कि वह जल्द तो जल्द ठीक हो के सारे दे विचकार मुड़ तो वापिस आ जाए। आओ सब तो पहला थानू एक जुगलबंदी दिखाने आ जनाब शौकत अली साहब की, जिस दे विच मास्टर सलीम भी उन्हां दे नाल नज़र आ रहे ने। तो कहिंदे आ ना कि चंगे इंसान दे लई हर कोई बेहद ज़्यादा दुआवां करदा है, ते शौकत अली साहब दे वास्ते भी पंजाबी म्यूजिक इंडस्ट्री दे दिग्गज कलाकारां ने दुआवां मंगियां ने। आओ तुहानूं दिखाने आ किस गायक ने किस तरीके दे नाल रब अगे फरियाद कीती। सो साडे सारयां वल्लों हाथ जोड़ के गुजारिश है कि दुआ करो कि जल्दी तो जल्दी ठीक हो जाण। सलामत। बस जी यही सारे ने दुआ करो, जिन्ने अच्छे हो कलाकार ने तो वधिया इंसान भी ने, ते असी सारा साडा सारा टब्बर इस टाइम बहुत ज्यादा टेंशन दे विच है। तुसी सारे जने दुआ करो कि साडे चाचा जी साडे गुरु जी ठीक हो जाए। ये ओ फनकार ने जिन्ना ने आजा वे आजा माही वे वर्गियां कंपोजिशन थानू दित्तियां अपने गाने दे नाल, ते बड़े लंबे समय तक तकरीबन 30-40 साल का एक लंबा सफर हो गया। इन्हां नूं थोड़ी खिदमत करदे आ, थोड़ी सेवा करदे आ, पूरे पंजाब के फकीर ने दुआवां दित्तियां ने, चाहे वह मंडाली शरीफ है, चाहे वह नकोदर मेरे साईं मुराद शाह जी का, साईं लाडी शाह जी का दरबार है, चाहे वह विक्की साईं जी का दरबार है। तो सारे फकीर दुआवां इस फकीर कलाकार वास्ते हमेशा ने,
ਤੇ ਤੁਹਾਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਦੁਆ ਕਰਿਓ ਕਿ ਸ਼ੌਕਤ ਅਲੀ ਸਾਹਿਬ ਜਲਦ ਤੋਂ ਜਲਦੀ ਠੀਕ ਹੋ ਕੇ ਸਾਡੇ ਪਰਿਵਾਰ ਵਿੱਚ ਆਉਣ ਔਰ ਤੁਹਾਡੇ ਵਿੱਚ ਆਉਣ। ਥੈਂਕ ਯੂ ਸੋ ਮੱਚ, ਲਵ ਯੂ ਆਲ। ਸਤਿ ਸ਼੍ਰੀ ਅਕਾਲ ਜੀ, ਮੈਂ ਸਚਿਨ ਅਹੂਜਾ ਔਰ ਸਾਡੇ ਬਹੁਤ ਹੀ ਉਮਦਾ ਸੁਰੀਲੇ ਫਨਕਾਰ ਸ਼ੌਕਤ ਅਲੀ ਮਤੋਈ ਸਾਹਿਬ ਇਸ ਵੇਲੇ ਹੋਸਪਿਟਲ 'ਚ ਨੇ, ਬਹੁਤ ਸੀਰੀਅਸ ਉਹਨਾਂ ਦੀ ਕੰਡੀਸ਼ਨ ਹੈ, ਬਿਮਾਰ ਨੇ ਬਹੁਤ। ਸੋ ਅਸੀਂ ਸਾਰੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਜਲਦੀ ਸਿਹਤਯਾਬ ਕਰੇ ਔਰ ਉਹ ਤੰਦਰੁਸਤ ਹੋ ਕੇ ਆਪਣੇ ਘਰ ਜਾਣ ਔਰ ਆਪਣੇ ਪਰਿਵਾਰ ਦਾ ਨਿੱਘ ਮਾਨਣ ਔਰ ਆਪਣੇ ਚਾਹੁਣ ਵਾਲਿਆਂ ਨੂੰ ਹੋਰ ਸੰਗੀਤ ਦੀ ਦਾਤ ਬਖਸ਼ਣ। ਅਤੇ ਮੈਂ ਉਹਨਾਂ ਨੂੰ ਪਿਆਰ ਕਰਨ ਵਾਲੇ, ਪਸੰਦ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਲਈ ਤੁਸੀਂ ਵੀ ਦੁਆ ਕਰੋ, ਪਤਾ ਨਹੀਂ ਰੱਬ ਕਿਹਦੀ ਸੁਣ ਲਏ ਔਰ ਉਹ ਸਿਹਤਯਾਬ ਹੋ ਕੇ ਜਲਦੀ ਤੋਂ ਜਲਦੀ ਆਪਣੇ ਘਰ ਵਾਪਸ ਜਾਣ। ਸੋ ਸਾਡੇ ਵੱਲੋਂ ਬਹੁਤ ਸਾਰੀਆਂ ਦੁਆਵਾਂ ਸ਼ੌਕਤ ਅਲੀ ਮਤੋਈ ਸਾਹਿਬ ਦੇ ਲਈ। ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ ਸਾਰਿਆਂ ਨੂੰ। ਇੱਕ ਬੇਨਤੀ ਤੁਹਾਡੇ ਸਾਰਿਆਂ ਲਈ, ਸ਼ੌਕਤ ਅਲੀ ਮਤੋਈ ਸਾਹਿਬ ਉਸਤਾਦ ਲੋਕ ਜਿਹਨਾਂ ਨੂੰ ਅਸੀਂ ਸਾਰੇ ਬਹੁਤ ਪਿਆਰ ਕਰਦੇ ਹਾਂ, ਉਹਨਾਂ ਦੀ ਸਿਹਤ ਕੁਛ ਦਿਨਾਂ ਤੋਂ ਫਿਰ ਤੋਂ ਖਰਾਬ ਹੋਈ ਹੈ ਅਤੇ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਉਹਨਾਂ ਲਈ ਜ਼ਰੂਰ ਦੁਆ ਕਰੋ, ਲੋਕ ਉਹਨਾਂ ਨੂੰ ਤੰਦਰੁਸਤ ਰੱਖਣ, ਜਲਦੀ ਠੀਕ ਰਹਿਣ, ਜਲਦੀ ਸਾਡੇ ਵਿੱਚ ਉੱਦਾਂ ਹੀ ਗਾਉਣਾ ਵਜਾਉਣਾ ਸ਼ੁਰੂ ਕਰਨ। ਸੋ ਬੇਨਤੀ ਹੈ, ਆਪਣੀਆਂ ਬੈਸਟ ਵਿਸ਼ਿਜ਼ ਉਹਨਾਂ ਲਈ ਜ਼ਰੂਰ ਦੁਆ ਕਰਿਓ, ਬੈਸਟ ਵਿਸ਼ਿਜ਼ ਦਿਓ ਅਤੇ ਮਾਲਕ ਉਹਨਾਂ ਨੂੰ ਹਮੇਸ਼ਾ ਸਲਾਮਤ ਰੱਖੇ। ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸੁਰੀਲੇ ਫਨਕਾਰ ਸ਼ੌਕਤ ਅਲੀ ਸਾਹਿਬ ਸੀਰੀਅਸ ਕੰਡੀਸ਼ਨ 'ਚ ਨੇ, ਲੁਧਿਆਣੇ, ਲੇਕਿਨ ਮੈਨੂੰ ਪੂਰਾ ਯਕੀਨ ਹੈ, ਮੇਰੀ ਅਰਦਾਸ ਹੈ ਗੁਰੂ ਚਰਨਾਂ ਦੇ ਵਿੱਚ ਕਿ ਉਹ ਛੇਤੀ ਤੋਂ ਛੇਤੀ ਤੰਦਰੁਸਤ ਹੋਣ ਔਰ ਇਨਸ਼ਾਅੱਲਾ ਉਹ ਬਿਲਕੁਲ ਠੀਕ ਹੋ ਜਾਣਗੇ। ਸ਼ੌਕਤ ਅਲੀ ਸਾਹਿਬ, ਜੇ ਤੁਸੀਂ ਮੇਰੀ ਆਤਮਾ ਦੀ ਆਵਾਜ਼ ਸੁਣ ਰਹੇ ਹੋ ਤਾਂ ਤੁਸੀਂ ਅਜੇ ਦੁਨੀਆ ਨੂੰ ਬਹੁਤ ਕੁਛ ਦੇਣਾ, ਤੁਸੀਂ ਘਬਰਾਉਣਾ ਨਹੀਂ, ਚੜ੍ਹਦੀ ਕਲਾ 'ਚ ਰਹੋ। ਮਹਾਰਾਜ ਤੁਹਾਨੂੰ ਸੰਪੂਰਨ ਤੌਰ 'ਤੇ ਠੀਕ ਕਰਨਗੇ ਔਰ ਜਦ ਤੁਸੀਂ ਨੌਬਰ ਨਾ ਹੋ ਜਾਓਗੇ ਫਿਰ ਮੈਂ ਤੁਹਾਨੂੰ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਾ ਕੇ ਲਿਆਊਂਗਾ, ਤੁਹਾਡੇ ਕੜਾ ਪਵਾ ਕੇ ਲਿਆਊਂਗਾ, ਤੁਹਾਨੂੰ ਗੁਰੂ ਵਾਲਾ ਬਣਾ ਕੇ ਲਿਆਊਂਗਾ। ਇਹ ਮਹਾਰਾਜ ਕਿਰਪਾ ਕਰੇ, ਤਕੜੇ ਹੋ ਕੇ ਰਹੇ ਜੇ ਚੜ੍ਹਦੀ ਕਲਾ 'ਚ, ਗੱਲ ਹੀ ਕੋਈ ਨਹੀਂ, ਇਹ ਛੋਟੀਆਂ ਮੋਟੀਆਂ ਤਕਲੀਫਾਂ ਆਉਂਦੀਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਸੋ ਮੇਰੀ ਸਾਰਿਆਂ ਨੂੰ ਅਰਜ਼ ਹੈ, ਬੇਨਤੀ ਹੈ ਕਿ ਸਾਡੇ ਵੱਡੇ ਭਾਈ ਸਾਹਿਬ ਉਸਤਾਦ ਸ਼ੌਕਤ ਅਲੀ ਮਤੋਈ ਹੀਰੋ ਹਾਰਟ ਦੇ ਵਿੱਚ ਦਾਖਲ ਨੇ। ਦੋਸਤੋ, ਤੁਹਾਡੀਆਂ ਦੁਆਵਾਂ ਦੀ ਸਖ਼ਤ ਜ਼ਰੂਰਤ ਹੈ। ਜਿਹੜਾ ਵੀ ਉਸ ਸੋਹਣੇ ਰੱਬ ਨੂੰ ਮੰਨਦਾ, ਉਹ ਕਿਸੇ ਵੀ ਹਾਲ ਵਿੱਚ ਮੰਨਦਾ, ਚਾਹੇ ਉਹ ਮਹਾਮਾਈ ਨੂੰ ਮੰਨਦਾ, ਚਾਹੇ ਉਹ ਕਿਸੇ ਦੇਵੀ ਦੇਵਤੇ ਨੂੰ ਮੰਨਦਾ, ਚਾਹੇ ਉਹ ਕਿਸੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ, ਜਿੱਥੇ ਵੀ ਮੰਨਦੇ ਆ, ਔਰ ਦੁਆ ਅਰਦਾਸ ਕਰੋ ਕਿ ਸਾਡੇ ਵੱਡੇ ਭਾਈ ਸਾਹਿਬ ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ ਨੂੰ ਪਰਮਾਤਮਾ ਜਲਦੀ ਠੀਕ ਕਰੇ, ਉਹ ਸੋਹਣਾ ਰੱਬ ਜਲਦੀ ਠੀਕ ਕਰੇ ਅਤੇ ਉਹ ਦੁਆਰਾ ਤੋਂ ਆ ਕੇ। ਸਲਾਮ ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਮੈਂ ਅੱਜ ਇੱਕ ਸਾਰਿਆਂ ਨੂੰ ਰਿਕੁਐਸਟ ਕਰਨੀ ਹੈ, ਬੇਨਤੀ ਕਰਨੀ ਹੈ ਕਿ ਮੇਰੇ ਗੁਰੂ ਜੀ ਜਨਾਬ ਸ਼ੌਕਤ ਅਲੀ ਮਤੋਈ ਸਾਹਿਬ, ਜੋ ਕਿ ਇਸ ਵੇਲੇ ਬਹੁਤ ਹੀ ਗੰਭੀਰ ਬਿਮਾਰੀਆਂ ਦੇ ਨਾਲ ਲੜ ਰਹੇ ਨੇ ਹੋਸਪਿਟਲ DMC ਦੇ ਵਿੱਚ, ਉਹਨਾਂ ਲਈ ਦੁਆ ਕਰਨੀ ਹੈ ਸਾਰਿਆਂ ਨੇ ਅਸੀਂ ਮਿਲ ਕੇ, ਜਿੰਨੇ ਵੀ ਮੇਰੇ ਪਿਆਰ ਕਰਨ ਵਾਲੇ ਹੈ, ਸਾਰੇ ਪੀਰ ਫਕੀਰ, ਸਾਰੇ ਮੇਰੇ ਚਾਹੁਣ ਵਾਲੇ, ਸਭ ਨੇ ਦੁਆ ਕਰਨੀ ਹੈ ਕਿ ਖੁਦਾਵੰਦ ਕਰੀਮ ਪਰਮਾਤਮਾ ਅੱਲਾ ਈਸ਼ਵਰ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹ ਮੁੜ ਕੇ ਸਿਹਤਯਾਬ ਹੋ ਜਾਣ। ਮੇਰੀ ਬੇਨਤੀ ਨੂੰ ਕਬੂਲ ਕਰਿਓ ਜ਼ਰੂਰ, ਜਿਹਨੇ ਜਿਹਨੇ ਵੀ ਇਸ ਬਾਈਟ ਨੂੰ ਸੁਣਿਆ, ਉਹ ਜ਼ਰੂਰ ਉਹਨਾਂ ਲਈ ਦੁਆ ਕਰਿਓ, ਚਾਹੇ 2 ਮਿੰਟ ਲਈ ਦੁਆ ਕਰਿਓ, ਪ੍ਰੇ ਕਰਿਓ ਪਲੀਜ਼। ਸਤਿ ਸ਼੍ਰੀ ਅਕਾਲ ਜੀ, ਸਲਾਮ ਅਦਾਬ, ਨਮਸਕਾਰ। ਸਤਿ ਸ਼੍ਰੀ ਅਕਾਲ ਜੀ, ਔਰ ਸਭ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦੇ ਹਾਂ ਕਿ ਸਾਡੇ ਉਸਤਾਦ ਜਨਾਬ ਸ਼ੌਕਤ ਅਲੀ ਸਾਹਿਬ, ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ ਔਰ ਉਹ DMC ਦੇ ਵਿੱਚ ਦਾਖਲ ਹੈ। ਮਾਲਕ ਉਹਨਾਂ ਨੂੰ ਜਲਦੀ ਜਲਦੀ ਠੀਕ ਕਰੇ ਅਤੇ ਉਹਨਾਂ ਦੀ ਸਿਹਤਮੰਦੀ ਲਈ ਸਾਰੇ ਭਰਾ ਇੱਕ ਅਪੀਲ ਕਰਦੇ ਹਾਂ ਕਿ ਦੁਆ ਕਰੋ ਕਿ ਉਸਤਾਦ ਜਨਾਬ ਸ਼ੌਕਤ ਅਲੀ ਸਾਹਿਬ ਜਲਦੀ ਤੋਂ ਜਲਦੀ ਠੀਕ ਹੋ ਜਾਣ। ਫਿਲਹਾਲ ਦੈਨਿਕ ਸਵੇਰਾ ਦੇ ਵੱਲੋਂ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਸ਼ੌਕਤ ਅਲੀ ਸਾਹਿਬ ਜਲਦ ਤੋਂ ਜਲਦ ਚੰਗੀ ਸਿਹਤ ਹਾਸਿਲ ਕਰਕੇ ਆਪਣੇ ਘਰ ਮੁੜ ਤੋਂ ਵਾਪਿਸ ਆ ਜਾਣ।
ऑल वर्ल्ड ओपन चैलेंज 17 टाइम गोल्ड मेडलिस्ट मियां रफीक मोहम्मद पंडित मौलवी बेगम तांत्रिक इन्हां चोरा ठगा तो सावधान स्पेशलिस्ट वशीकरण सट्टा नंबर लव मैरिज पति पत्नी च अनबन विदेश च पक्का होना कारोबार दा ना चलना सिर्फ 31 घंटिया विच समाधान फ्री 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 मियां रफीक मोहम्मद मोबाइल 84374 94647 84374 94648।